ਅਸਲਾਮ ਅਲੈਕੁਮ ਸੱਜਣੋ ਤੇ ਬੇਲੀਓ, ਉਮੀਦ ਕਰਨਾ ਕਿ ਸਾਰੇ ਦੋਸਤ ਅਹਬਾਬ ਅੱਲਾਹ ਪਾਕ ਦੇ ਫਜ਼ਲ ਤੇ ਕਰਮ ਦੇ ਨਾਲ ਹੈਰੀਅਤ ਨਾਲ ਹੁੰਦੇ। ਮਾਸ਼ਾਅੱਲਾ ਜੀ, ਸਾਹਮਣੇ ਜਿਹੜੀ ਮੱਝ ਨਜ਼ਰ ਆ ਰਹੀ ਹੈ, ਤੀਸਰਾ ਸੁਬਾ ਸੋਈ ਹੈ। ਇਸ ਟਾਈਮ ਚੌਧਰੀ ਮੋਹਸਨ ਸਾਹਿਬ ਦੇ ਡੇਰੇ ਤੇ ਮੌਜੂਦ ਆ ਤੇ ਇਨਸ਼ਾਅੱਲਾ ਦੀ ਲਾਈਵ ਚੁਆਈ ਕਰਾਉਂਦੇ ਆ। ਇਹਦੀ ਜਿਹੜੀ ਕੀਮਤ ਹੈ ਦੋਸਤਾਂ ਨੂੰ ਉਹ ਵੀ ਦੱਸਣੇ ਆ। ਕੋਈ 8-9 ਦਿਨ ਹੋ ਗਏ ਨੇ ਪਿੱਛੇ ਦੇ ਕੱਟੀ ਹੈ, ਦੋਸਤਾਂ ਵੀ ਚੈੱਕ ਕਰ ਲੈਣੀ ਹੈ। ਇੱਕ ਦਫਾ ਦੋਸਤਾਂ ਨੂੰ ਚਲਾ ਫਰਾ ਕੇ ਇਹਦੀ ਤਸੱਲੀ ਕਰਾ ਦਿੰਦੇ ਹਾਂ, ਮੁਕੰਮਲ ਜਸਾਮਤ ਦੋਸਤਾਂ ਵੇਖ ਲੈਣੀ ਹੈ, ਚਿਹਰਾ ਚੈੱਕ ਕਰ ਲੈਣਾ, ਕਾਲੀਆਂ ਅੱਖਾਂ ਮਾਸ਼ਾਅੱਲਾ ਥਾਣਵੀ ਦੋਸਤਾਂ ਵੇਖ ਲੈਣੇ ਨੇ। ਜੀ ਭਾਈ ਬਿੱਠੂ ਢੋਰਿਓ, ਜ਼ਰਾ ਦੋਸਤਾਂ ਨੂੰ ਤਸੱਲੀ ਦੀ ਕਰਾਈਏ। ਭਾਈ ਮੋਹਸਨ ਕਹਿ ਰਹੇ ਨੇ ਦੋਵਾਂ ਟਾਈਮਾਂ ਦਾ ਟੋਟਲ ਕੋਈ 12 ਕਿਲੋ ਦੁੱਧ ਦੇ ਇੱਕ ਚੁਆਈ ਦੀ ਹੋਈ ਜਾਣੀ ਹੈ। ਅਗਰ ਕਿਸੇ ਦੋਸਤ ਦੀ ਸਮਝ 'ਚ ਆਉਂਦੀ ਹੈ ਤਾਂ ਸੁਬੋ ਆ ਕੇ ਦੀ ਚੁਆਈ ਕਰਵਾ ਕੇ ਤਸੱਲੀ ਕਰਕੇ ਲੈ ਕੇ ਜਾ ਸਕਦੇ ਨੇ। ਲਿਬਾਸ ਵੇਖ ਲੈਣਾ, ਲਿਬਾਸ ਸੋਹਣਾ ਕੀਤਾ ਮਾਸ਼ਾਅੱਲਾ ਜੀ। ਇਹ ਥਾਣਵੀ ਦੋਸਤਾਂ ਚੈੱਕ ਕਰਨੇ ਨੇ ਅਤੇ ਪੁੱਠਾ ਵੀ ਚੈੱਕ ਕਰ ਲੈਣਾ। ਠੀਕ ਹੈ ਭਾਈ ਮਿੱਠੂ, ਲੈਵੋ ਜੀ। ਭਾਈ ਮੋਹਸਨ ਸਾਹਿਬ ਕਿੰਨੇ ਕੁ ਦਿਨ ਹੋ ਗਏ ਨੇ? 9ਵਾਂ ਦਿਨ। ਠੀਕ ਹੈ, ਲਓ ਜੀ ਦੋਸਤ, ਥਾਣਵੀ ਚੈੱਕ ਕਰਨੇ ਨੇ ਮਾਸ਼ਾਅੱਲਾ ਜੀ। ਪਿੱਛੇ ਦੇ ਕੱਟੀ ਹੈ ਅਤੇ ਕੱਟੀ ਵੀ ਕਾਫੀ ਸਿਹਤਮੰਦ ਹੈ। ਆਓ ਭਾਈ ਮੋਹਸਨ, ਚੁਆਈ ਕਰਾਓ ਦੋਸਤਾਂ ਨੂੰ ਤੇ ਕੀਮਤ ਵੀ ਇਨਸ਼ਾਅੱਲਾ ਦੀ ਦੱਸਣੇ ਜਿਹੜੀ ਕੋਈ ਜਾਇਜ਼ ਮੁਨਾਸਬ ਹੈ। ਪੁੱਠਾ ਵੀ ਚੈੱਕ ਕਰ ਲਾਂਗੇ ਤੇ ਪਿੱਛੇ ਜਿਹੜਾ ਜਾਵੇ ਭਾਈ ਸਾਹਿਬ, ਗਾਇਆਂ ਦਾ ਛੱਡਿਆ ਮਾਜ ਤੱਕ ਗਾਇਆਂ। ਬਿਲਕੁਲ ਜੀ, ਇਹ ਚੈੱਕ ਕਰੋ ਮਾਸ਼ਾਅੱਲਾ ਜੀ, ਪਿਛਲੀ ਸਾਈਡ ਤੇ ਵੀ ਇਹ ਨਜ਼ਰ ਆ ਰਿਹਾ ਲਿਬਾਸ ਸੋਹਣਾ। 12 ਕਿਲੋ ਦੁੱਧ ਜੀ, ਦੋਵਾਂ ਟਾਈਮਾਂ ਦਾ ਟੋਟਲ 12 ਦੱਸਣਾ। ਛੱਡਾ ਭਾਵੇਂ ਵੇਖ ਕੇ 16 ਕਿਲੋ ਕਹਿ ਛੜੀ। ਅੱਜ ਕੱਲ੍ਹ ਟ੍ਰੈਂਡ ਤੇ 16 ਕਿਲੋ ਚੱਲਦਾ ਵੀਡੀਓ ਦੇ ਵਿੱਚ, 16 ਕਿਲੋ, 18 ਕਿਲੋ, 20 ਕਿਲੋ, ਲੇਕਿਨ ਜਿਹੜਾ ਅਸੀਂ ਤੇ ਉਹੀ ਦੱਸਣਾ। ਜ਼ਿੰਦਾਬਾਦ, ਅੱਛੀ ਗੱਲ ਹੈ ਮਾਸ਼ਾਅੱਲਾ ਜੀ, ਲਿਬਾਸ ਕਾਫੀ ਹੈ, ਲੇਕਿਨ ਜੋ ਹਕੀਕਤ ਹੈ ਭਾਈ ਜੀ ਉਹੀ ਦੱਸਣ ਦੇ। ਪੁੱਠਾ ਵੀ ਦੋਸਤਾਂ ਚੈੱਕ ਕਰ ਲੈਣਾ, ਜਾ ਛੱਡਿਆ ਪਸਮਾਉਂਦੇ ਨੇ ਤੇ ਇਨਸ਼ਾਅੱਲਾ ਚੁਆਈ ਕਰਾਉਂਦੇ ਹਾਂ। ਕੀਮਤ ਵੀ ਦੀ ਜਿਹੜਾ ਨਾ ਦੋਸਤਾਂ ਨੂੰ ਦੱਸਦੇ ਹਾਂ। ਸਾਰੇ ਦੋਸਤਾਂ ਕੇ ਗੁਜ਼ਾਰਿਸ਼ ਹੈ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਲਾਜ਼ਮੀ ਕਰਨਾ। ਡੇਰਾ ਚੌਧਰੀ ਮੋਹਸਨ ਸਾਹਿਬ ਦਾ ਤਹਿਸੀਲੋ ਜ਼ਿਲ੍ਹਾ ਸਿਆਲਕੋਟ ਪਿੰਡ ਦਾ ਨਾਮ ਹੈ ਜੀ ਕੋਬੇ ਚੱਕ। ਨੰਬਰ ਸਕਰੀਨ 'ਤੇ ਆ ਰਿਹਾ, 2 ਨੰਬਰ ਨੇ ਵਟਸਐਪ। ਇਸ ਤੋਂ ਇਲਾਵਾ ਜਾਨਵਰ ਡੇਰੇ ਤੋਂ ਹੋਰ ਵੀ ਮੌਜੂਦ ਨੇ ਦੋਸਤ, ਆ ਕੇ ਤਸੱਲੀ ਕਰ ਸਕਦੇ ਨੇ। ਲਓ ਜੀ ਦੋਸਤ, ਚੈੱਕ ਕਰ ਲਓ ਮਾਸ਼ਾਅੱਲਾ। ਧੁੰਨੀ ਕੋਲ ਵੀ ਦੋਸਤਾਂ ਜ਼ਰਾ ਚੈੱਕ ਕਰ ਲੈਣੀ। ਆ ਧੁੰਨੀ ਤਾਂ ਵੀ ਨਾ ਹੁੰਦੇ ਬਰਾਬਰ ਹੈ। ਮੰਗਾ ਤੇ ਨਹੀਂ ਲਾਉਂਦੇ? ਲੋੜ ਨਹੀਂ ਕੋਈ ਫਰਾਜ਼ ਭਾਈ। ਬਿਲਕੁਲ ਸਰ, ਉਹ ਤਾਂ ਤੁਹਾਡੀ ਅੱਗੇ ਵੀ ਇਹ ਹੋਬੀ ਹੈ ਕਿ ਡੱਕਾ ਵਗੈਰਾ ਨਹੀਂ ਲਾਉਂਦੇ, ਜੋ ਇਹ ਹਕੀਕਤ ਉਹੀ ਦੋਸਤਾਂ ਨੂੰ ਦੱਸ ਦਿਓ। ਬੜੀ ਅੱਛੀ ਗੱਲ ਹੈ ਮਾਸ਼ਾਅੱਲਾ ਜੀ। ਲਓ ਜੀ ਦੋਸਤੋ, ਇਹ ਚੈੱਕ ਕਰ ਲਓ ਮਾਸ਼ਾਅੱਲਾ ਜੀ। ਭਾਈ ਯਾਰ ਆਣੇ ਪਿੱਛੇ ਜਾ ਦੇ ਕੱਟੀਏ, ਉਹ ਛੱਡ ਕੇ ਮੱਝ ਪਸਮਾ ਲਈਏ। ਥਨ ਦੋਸਤਾਂ ਹੁਣ ਜ਼ਰਾ ਫਿਰ ਵੇਖ ਰਹੇ ਨੇ ਮਾਸ਼ਾਅੱਲਾ ਜੀ, ਫੋਕਸ ਕਰਨਾ। ਥਨ ਲੰਮੇ ਤੇ ਨਹੀਂ ਮੱਝਣੇ ਕੀਤੇ? ਨਹੀਂ ਮਾਸ਼ਾਅੱਲਾ ਜੀ। ਇਹ ਡੇਰੇ ਤੇ ਜਾਨਵਰ ਹੋਰ ਵੀ ਮੌਜੂਦ ਨੇ। ਇੱਕ ਪਹਿਲਨ ਝੋਟੀ ਹੈ ਮਾਸ਼ਾਅੱਲਾ ਜੀ, ਕਾਫੀ ਖੂਬਸੂਰਤ, ਦੋਸਤਾਂ ਨੂੰ ਵੀ ਚੈੱਕ ਕਰਾ ਦਿੰਦੇ ਹਾਂ। ਇੱਕ ਖਾਂਗੜ ਮੱਝ ਵੀ ਮੌਜੂਦ ਹੈ, ਖਾਂਗੜ 4 ਮਹੀਨੇ ਦੀ ਗੱਭਣ ਹੈ ਅਤੇ 4 ਕਿਲੋ ਦੁੱਧ, ਉਹਦੀ ਕੀਮਤ 1,85,000। ਇਹ ਜਿਹੜੀ ਸਾਹਮਣੇ ਮੱਝ ਨਜ਼ਰ ਆ ਰਹੀ ਹੈ ਜਿਹਦੀ ਚੁਆਈ ਕਰਾਉਂਦੇ ਹਾਂ ਪੇ, ਇਹਦੀ ਵੀ ਕੀਮਤ ਇਨਸ਼ਾਅੱਲਾ ਦੋਸਤਾਂ ਨੂੰ ਦੱਸਦੇ ਹਾਂ। ਨੰਬਰ ਵੀ ਆ ਰਹੇ ਨੇ ਸਕਰੀਨ 'ਤੇ, ਦੋਸਤ ਰਾਬਤਾ ਕਰ ਸਕਦੇ ਹਨ। ਚੁਆਈ
ਮੁਕੰਮਲ ਵੇਖਣੀ ਹੈ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰਨਾ ਹੈ। ਭਾਈ ਰਾਜ ਸਾਹਿਬ ਜਿੰਨੇ ਲੋਕਾਂ ਦੀ ਮਤਲਬ ਪਛਾੜੀ ਹੁੰਦੀ ਹੈ ਨਾ ਜੀ ਜੀ ਪਿਛਲੇ ਥਾਂ ਹੁੰਦੇ ਨੇ ਜੀ ਜੀ ਉਹਨੇ ਅੱਜ ਲੱਦੋ ਕੋਣਾ ਲਗਾੜੀ ਹੋਏ ਮਾਸ਼ਾਅੱਲਾ ਕੰਮ ਚੈੱਕ ਕਰ ਲੈਣਾ ਵੇਖਦੇ ਨੇ ਕਮ ਅਜ਼ ਕਮ ਇਨਸ਼ਾਅੱਲਾ ਢਾਈ ਦਿਨ ਸਿਰ ਹੋਏਗਾ ਕਾੜੀ ਜ਼ਿੰਦਾਬਾਦ ਚੋਣ ਮਾਸ਼ਾਅੱਲਾ ਜੀ ਚੁਆਪ ਸਮਾਂ ਦੋਸਤਾਂ ਚੈੱਕ ਕਰ ਲੈਣਾ ਤੀਸਰਾ ਸੋਇਆ 9 ਕੁ ਦਿਨ ਹੋ ਗਏ ਨੇ ਦੋਵਾਂ ਟਾਈਮਾਂ ਦਾ ਟੋਟਲ 12 ਕੁ ਕਿਲੋ ਦੁੱਧ ਦੇ ਪਿੱਛੇ ਦੇ ਕੱਟੀਏ ਦੋਸਤਾਂ ਨੂੰ ਉਹ ਵੀ ਚੈੱਕ ਕਰਾਈਏ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਲਾਜ਼ਮੀ ਕਰਨਾ ਚੁਆਈ ਦੇ ਸਾਰੇ ਮਨਾਜ਼ਰ ਦੋਸਤਾਂ ਦੇ ਸਾਹਮਣੇ ਚੁਆਈ ਮੁਕੰਮਲ ਹੁੰਦੀ ਅਤੇ ਇਨਸ਼ਾਅੱਲਾ ਦੀ ਪੈਮਾਇਸ਼ ਕਰਨੇ ਆ ਅਤੇ ਜਿਹੜੀ ਕੀਮਤ ਦੋਸਤਾਂ ਨੂੰ ਉਹ ਵੀ ਦੱਸਣੇ ਆ ਹੈ ਵੀ ਪੋਲੀ ਜੇ ਛੋਟਾ ਬੱਚਾ ਵੀ ਹੋਏਗਾ ਨਾ ਭਰਾ ਭਾਈ ਛੋਟਾ ਬੱਚਾ ਜੀ ਜੀ ਗਾਂ ਦੀ ਪੋਲੀ ਤਾਂ ਆ ਗਈ ਮਾਈ ਦੀ ਮਾਸ਼ਾਅੱਲਾ ਗਾਂ ਤੂੰ ਪੋਲੀ ਤਾਂ ਹੀ ਤੁਹਾਨੂੰ ਸਪੀਡ ਫੜੀ ਹੈ ਬਾਬਾ ਤੁਸੀਂ ਆਪ ਵੀ ਜਾ ਕੇ ਫਟਾਫਟ ਕੰਮ ਕਰਾਂ ਜੀ ਆ ਨਹੀਂ ਮੈਂ ਤਾਂ ਕਿਹਾ ਅਗਰ ਸਹਤ ਹੁੰਦੀ ਤਾਂ ਫਿਰ ਮੇਰੇ ਕਹਿਣ ਦਾ ਵੀ ਕੋਈ ਫਾਇਦਾ ਨਹੀਂ ਹੋਣਾ ਹਾਂਜੀ ਹਾਂਜੀ ਭਾਈ ਰਾਜ ਸਾਹਿਬ ਦਾ ਨੇੜੇ ਆਇਓ ਲਓ ਜੀ ਦੋਸਤ ਆਓ ਹਮਲ ਸਾਹਿਬ ਉੱਧਰ ਜ਼ਰਾ ਕੀਮਤ ਵੀ ਇਹਦੀ ਮੁਨਾਸਿਬ ਹੈ ਕੀਮਤ ਵੀ ਇਨਸ਼ਾਅੱਲਾ ਦੱਸਣੇ ਆ ਦੋਸਤਾਂ ਨੂੰ ਭਾਈ ਫਾਇਦਾ ਡੰਗਰ ਮੁਨਾਸਿਬ ਲਈਦਾ ਤੇ ਮਖੂਲ ਨਾ ਭਰਾ ਕੇ ਦੇਖ ਲਈਦਾ ਜ਼ਿੰਦਾਬਾਦ ਐ ਨਹੀਂ ਕਿ ਪਿੱਛੂ ਜੇ ਲੈ ਆਵਾ ਤੇ ਕੋਈ ਧੋਣਾ ਜਾਣ ਛੜੋ ਅੱਜ ਕੱਲ ਮੱਝਾਂ ਲਈ ਫੋਕਸ ਹੈ ਜਾਂ ਗਾਵਾਂ ਵੀ ਹੁੰਦੀਆਂ ਭਾਈ ਫਰਾਜ਼ ਸਾਹਿਬ ਅਸਲ ਦੇ ਵਿੱਚ ਤੁਹਾਨੂੰ ਸੱਚੀ ਗੱਲ ਦੱਸੀ ਤੇ ਗਰਮੀ ਬੜੀ ਹੈ ਜੀ ਜੀ ਜ਼ਿਆਦਾ ਤੁਹਾਨੂੰ ਪਤਾ ਮਜਬੂਰੀ ਤੇ ਹੈ ਕੋਈ ਨਹੀਂ ਕਿਹਾ ਭਾਈ ਦੌੜ ਭੱਜ ਤੇ ਕੁਛ ਨਾਲ ਗਾਈ ਗਰਮੀ 'ਚ ਗਾਈ ਜਿਹੜੀਆਂ ਚੰਗੀ ਗਾਂ ਜੀ ਜੀ ਉਹ ਫਿਰ ਮਜ਼ਾ ਨਹੀਂ ਕਰਦੀ ਠੀਕ ਹੈ ਦੇਸਰਾ ਮੇਸਰਾ ਲਿਆ ਕੇ ਵੇਚਣ ਦਾ ਫਾਇਦਾ ਕੋਈ ਜੇ ਦੋ ਮਹੀਨੇ ਬਚ ਜਾਂਦੇ ਆ ਨਹੀਂ ਮਾਸ਼ਾਅੱਲਾ ਤੁਹਾਡੀ ਕੋਸ਼ਿਸ਼ ਆਹੀ ਹੁੰਦੀ ਕਿ ਜਾਨਵਰ ਨਸਲੀ ਹੋਏ ਬਰੀਡ ਅੱਛੀ ਹੋਏ ਮਾਸ਼ਾਅੱਲਾ ਮੱਝ ਚੰਗੀ ਪੂਰਾ ਨਜ਼ਾਰਾ ਕਰਾਈ ਦੀ ਹੈ ਭਾਈ ਫਰਾਜ਼ ਸਾਹਿਬ ਮੱਝ ਲਾ ਜਾ ਘੁੰਮਣਾ ਦੁੱਧ ਲਿਆਉਣਾ ਘਰੇ 18 ਚ ਵੇਖੋ ਬਾਲਟੀ ਖਾਲੀ ਜੇ ਨਾ ਐ ਚੈੱਕ ਕਰਾ ਲਿਓ ਭਾਈ ਮਿੱਠੂ ਠੀਕ ਠੀਕ ਸਾਹਮਣੇ ਰਹਿਣ ਦੋ ਰਹਿ ਦੋ ਉੱਥੇ ਸਾਹਮਣੇ ਰਹਿਣ ਦੇ ਕਿਹਾ ਸਹੀ ਬੈਠੂ ਭਾਈ ਬਰਤਨ ਲੈ ਕੇ ਉਹ ਕਿਲੋ ਵਾਲਾ
ਬੈਠੋ ਭਾਈ, ਹੋ ਗਈ ਮੁਕੰਮਲ? ਠੀਕ, ਜਾ ਵਾਸਤੇ ਵੀ ਛੱਡਿਆ ਭਾਜੀ? ਹੁਣੇ ਚੈੱਕ ਕਰ ਲਓ ਅਗਲੇ ਪਾਸੇ ਜਾਇਆ ਜ਼ਰਾ, ਟੁੱਟੀ ਤੋਂ ਜਾ ਵਾਸਤੇ ਇੱਧਰ ਆਇਆ ਜ਼ਰਾ। ਅਗਲਾ ਸਾਲ ਵੀ ਦੁੱਧ ਹੈ? ਠੀਕ, ਅਤੇ ਪਿਛਲਾ ਵੀ ਦੁੱਧ ਇਨਸ਼ਾਅੱਲਾ ਹੈ ਜੀ, ਐਵੇਂ ਨਹੀਂ ਕਿ ਮੂੰਹ ਜ਼ਬਾਨ ਨੇ। ਠੀਕ, ਆਓ ਭਾਈ ਮਸਨ, ਜ਼ਰਾ ਕਰੋ ਹਾਂ ਝੱਗ ਖਤਮ, ਥੋੜ੍ਹਾ ਠੰਡਾ ਕਰੋ, ਉਸ ਘੁਮਾਇਸ਼ ਕਰਾਓ, ਦੋਸਤਾਂ ਨੂੰ ਕੀਮਤ ਵੀ ਦੱਸੀ। ਛੋਟੀ ਵਾਲ ਦੀ ਸਭ ਤੋਂ ਛੋਟੀ ਜਿਹੜੀ ਹਾਂਜੀ ਭਾਈ। ਠੀਕ ਸਰ, ਇੱਕ ਦੋ ਤਿੰਨ ਚਾਰ ਪੰਜ ਛੇ ਛੇ ਹੀ ਲਾਓ ਤੁਸੀਂ? ਛੇ, ਠੀਕ, ਛੇ ਕੱਟੇ ਨੂੰ ਛੱਡ ਕੇ ਫਿਰ ਭਾਈ ਛੇ ਛੇ ਚ ਹੋਇਆ। ਠੀਕ, ਵੈਸੇ ਯਾਨੀ ਕਿ ਜਾ ਸਮੇਤ ਦਾ ਕੱਟ ਮੈਂ ਦੱਸਿਆ ਤਾਂ 12 ਕਿਲੋ ਹੋਏਗਾ ਇਨਸ਼ਾਅੱਲਾ। ਜੀ ਜੀ, ਬਿਸ਼ੱਕ ਕਿਸੇ ਨੇ ਦੋ ਤਿੰਨ ਟਾਈਮ ਸਾਡੇ ਘਰ ਚਵਾਣੀ ਹੈ, ਚਵਾ ਕੇ ਇਹ ਵੇਖੋ ਸਾਨੂੰ ਜਿਹੜੇ ਉਹਦੇ ਹੱਥ ਨਾਲ। ਹਾਂ ਬਿਲਕੁਲ, ਇਹ ਚੱਕਰ ਹੈ ਸਾਹਮਣੇ ਲੈ ਕੇ ਛੱਡਿਆ ਕੋਈ ਨਹੀਂ, ਚੋਰੀ ਸਾਰੀ ਦੀ ਬਾਜੂ ਆਖੇ ਕੱਟੇ ਨੂੰ ਛੱਡਿਆ। ਠੀਕ, ਦੁੱਧ ਫਰਾ ਦੋ ਭਾਈ ਯਾਰ, ਕੱਟੀ ਤਗੜੀ ਜੇ ਪਿੱਛੇ। ਇਹ ਚੱਕਰ ਮਾਸ਼ਾਅੱਲਾ ਜੀ, ਪਿੱਛੇ ਜਿਹੜਾ ਜਾ ਦੋਸਤਾਂ ਵੀ ਚੱਕ ਕਰ ਲੈਣਾ ਇਹਦੇ ਕੱਟੀ ਦੇ ਘਰ ਦੇ ਹੱਥ ਚੜੀ ਜਾਂ। ਠੀਕ, ਇਹ ਚੱਕਰ ਮਾਸ਼ਾਅੱਲਾ ਜੀ। ਜੀ ਭਾਈ ਮਸਨ ਸਾਹਿਬ, ਭਾਈ ਫਰਾਜ਼ ਸਾਹਿਬ ਦਾ ਫਾਈਨਲ ਤੇ ਮਕਬੂਲ ਜਿਹਾ ਰੇਟ ਜੇ ਕਿਸੇ ਭਰਾਉਣ ਚੰਗੀ ਲੱਗੇ 2,55,000 ਦੇ ਬੈਠ। 2,55,000 ਮਾਜਾ ਰੇਟ 2,85,000 ਵੀ ਕਰਾਂ ਤੇ ਜਾਇਜ਼। ਠੀਕ, ਜੇ ਕਿ ਮਕਬੂਲ ਲਈ ਤਾਂ ਮਕਬੂਲ ਹੀ ਦੇ ਦਾਂ। ਜਿੰਦਾਬਾਦ। ਲੋ ਦੋਸਤੋ, 12 ਕਿਲੋ ਦੁੱਧ ਦੋਵਾਂ ਟਾਈਮਾਂ ਤੇ ਖੁੱਲੀ ਸੀ ਨਿਚਲੀ ਕਿੰਜ ਮਾਜਾ। ਠੀਕ, 9 ਦਿਨ ਹੋ ਗਏ ਨੇ ਪਿੱਛੇ ਤੇ ਕੱਟੀ ਕੱਟੀ ਵੀ ਸਿਹਤਮੰਦ ਹੈ, ਕੀਮਤ ਡਿਮਾਂਡ 2,55,000। ਪੁੱਠਾ ਦੋਸਤਾਂ ਫਿਰ ਚੈੱਕ ਕਰ ਲੈਣਾ, ਮੁਕੰਮਲ ਤਸੱਲੀ ਕਰਾਈਏ, ਨੰਬਰ ਸਕਰੀਨ ਤੇ ਆ ਰਹੇ ਨੇ, ਦੋਸਤ ਰਾਬਤਾ ਕਰ ਸਕਦੇ ਨੇ। ਰੇਟ ਫਾਈਨਲ ਫਾਈਨਲ ਹੈ, ਕੁਛ ਨਾ ਮਾਮੂਲੀ ਜਿਹਾ ਪਿਆਰ ਮੁਹੱਬਤ ਹੋਈ ਇਹਦਾ। ਇਹ ਚੈੱਕ ਕਰੋ ਮਾਸ਼ਾਅੱਲਾ ਜੀ, ਇਹ ਪਹਿਲਾਂ ਝੋਟੀ ਹੈ ਤੇ ਪਹਿਲਾਂ ਸੁਆ ਸੂਈ ਹੈ, ਇਹ ਖੂਬਸੂਰਤ ਚੀਜ਼ ਹੈ, ਇਹ ਵੀ ਡੇਰੇ ਤੇ ਮੌਜੂਦ ਹੈ, ਪਿੱਛੇ ਤੇ ਵੀ ਕੱਟੀ ਹੈ ਮਾਸ਼ਾਅੱਲਾ ਜੀ। ਇਹ ਫਿਲਹਾਲ ਬੋਲੇ ਤੇ ਵੀ 3 ਚਵਾਈਆਂ ਦੀ ਹੋਈ ਹੈ। ਠੀਕ ਹੈ, ਚੌਥੀ ਚਵਾਈ ਦੀ ਹੋਣੀ ਹੈ। ਇਹ ਚੈੱਕ ਕਰੋ ਮਾਸ਼ਾਅੱਲਾ, ਸਾਰਾ ਸਾਰਾ ਕਰਨਾ, ਚੀਜ਼ ਅੱਛੀ ਹੈ। ਸਾਰੇ ਦੋਸਤਾਂ ਕੀ ਗੁਜ਼ਾਰਿਸ਼ ਹੈ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰਨਾ। ਇਹ ਫਿਲਹਾਲ ਬੋਲੇ ਤੇ ਦੇਖੋ, ਖਾਂਗੜ ਮੱਝ ਵੀ ਮੌਜੂਦ ਹੈ, ਪਿੱਛੇ ਤੇ ਕੱਟੀ ਹੈ ਮਾਸ਼ਾਅੱਲਾ ਜੀ। ਅੱਜ ਦੱਸ ਚਾਹੁੰਦੇ ਹਾਂ, ਅੱਲਾਹ ਹਾਫਿਜ਼।